हेलो जी, सत श्री अकाल, नमस्ते, असलम वालेकुम। स्वागत है तुहाडा मेरे चैनल ते, जिसका नाम है रीत ब्लॉग। सो अज दी जिहड़ी वीडियो है, इह तुसी टाइटल ऑलरेडी देख लिया होना है। मेरे नाल पहला भी एक दो बार इदां दे चांस हो चुके आ, वीडियो मैं सिर्फ एक बार बनाई सी, हुंदा रहिंदा आ। अगर मैं तुहानू अपनियां मेल्स मतलब चैक करावां ना, अगर ते उहदे विच अणगिणत ही इदां दीआं मेल्स जिहड़ीआं आईआं हुंदीआं, कुछ दा पता चल जांदा, कईआं दा जिहड़ा आ पता लगण च थोड़ा टाइम लग जांदा आ। पर लेकिन मैं अजकल बहुत बहुत ज़्यादा ध्यान रखती हाँ इन चीज़ों का। सो उस रिलेटिड ये जी वीडियो है मैं तुम्हें बनाई मैं बना जा रही हूँ। सो तुम मैं दस दी थोड़ी देर तक कि होया हिसाब किताब है। सो दैट अगर तेजे चो कोई भी यूट्यूबर है या तुम किसी यूट्यूबर जानते हो या फिर कोई होर फील्ड काम करते हैं, सिर्फ यूट्यूब के वीडियोज़ नहीं बनाते, इंस्टाग्राम से कोई भी क्रिएटर है ठीक है जिन्हों तुम जानते हैं या तुम खुद हाँ, ये वीडियो में प्लीज़ ज़रा ध्यान सुनियो, क्योंकि ये वीडियो तुम बहुत बहुत ज़्यादा हैल्प करेगी। क्योंकि एक बारी एक पल दे लई ना मैं भी फस गई सी, मतलब मैनू ये हो गया सीगा चलो छड्डो देखी जाएगी यार ओपन कर लैंदे आ, कसम लगे इदां हो गया सीगा। पर मैनू जिहड़ा आ सिमी ने रोकिया, वह कहिंदे कि वेट कर ला आपां जिहड़ा आ। सो तुहानू दसदी आ फुल स्टोरी की होई सीगी उहदे लई, जिहड़ा आ तुसीं थोड़ा वेट करो मैं दसदी आ। उदों तक तुसीं देखो कि मैं सूटां वाली जदों वीडियो बनाई सी, उस तों बाद मैं अपने रूम की जिहड़ी सैटिंग आ ना वह किदां ठीक कीती सी, मतलब मेरी उस दिन बुरी हालत सीगी, तुसीं उह चैकआउट करो, तुहानू मैं मिलदी आ। हेलो गाइस, सो पहला कुछ भी बोलते हुए तुसी पहला रूम की हालत देखो, आ भी एक ढेर लग्या टेबल दे उपर, एंड दैन इधर टेबल दे उपर आ बैड दे उपर। सो ये हालत क्यों हुई आ, ये थोनू जेड़ा है ओए होए होए नीचे भी हैगी नीचे आ वेखो जरा। सो ये रूम की हालत मेरी क्यों हुई है, ये थोनू मेरी कल वाली वीडियो देखनी पैनी है जिदे विच मैं अपने सारे दे सारे सूट कलैक्शन दिखाई आ। सो वो सारे ट्राई करके दिखा रही थी, 5-6 घंटे ला के मेरी वो वीडियो रिकॉर्ड हुई है, एंड उस तो बाद जिहड़ा आ सारे सूट ट्राई किए, ट्राई कर करके मैं इदा ही रखी गई हूँ। हूँ मैं आई हाँ रूम के विच, इन्हां दी तह लाउण लई 7 बजन लगे आ, 7:20 पे आ। सो 20 मिनटां के अंदर अंदर आज देखते हैं कि मैं तह लगा पाउनी हाँ यदि नहीं, मैं तुम दिखाई हाँ टाइम एक सैकेंड, 7:20 रेंदे आ। सो मेरे लिए चैलेंज आ कि मैं 20 मिनटा च कर पाउनी हाँ या नहीं, ट्राई करती हाँ। वैसे मैं लगता तो नहीं है क्योंकि कपड़े बहुत ज़्यादा आ, सो लैट्स ट्राई।
ਸਟਾਰਟਡ ਸੋ 10-11 ਮਿੰਟ ਦੀ ਇਹ ਵੀਡੀਓ ਬਣੀ ਹੈ। 11 ਮਿੰਟ ਦੇ ਵਿੱਚ ਮੈਂ ਸੂਟਸ ਜਿਹੜੇ ਆ ਅਰੇਂਜ ਕਰਤੇ ਆ। ਟਾਈਮ ਤੁਸੀਂ ਦੇਖ ਸਕਦੇ ਹੋ ਉੱਪਰ, ਹਜੇ ਵੀ ਜਿਹੜੇ ਆ 8 ਮਿੰਟ ਪਏ ਆ। ਸਾਰੇ ਸੂਟ ਮੈਂ ਅਰੇਂਜ ਕਰਤੇ ਆ, ਦੇਖੋ ਤੈਅ ਲਗਾ ਲਗਾ ਕੇ ਸਾਰੇ ਰੱਖਦੇ ਆ। ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਮੈਂ ਅਲਮੀਰਾ ਦੇ ਵਿੱਚ ਸੈੱਟ ਕਰਦਾ ਵਾਪਿਸ ਤੋਂ, ਅਤੇ ਥੋੜ੍ਹਾ ਜਿਹਾ ਰੂਮ ਦੇ ਵਿੱਚੋਂ ਯੂਨੋ ਆ ਇੰਨਾ ਮੈਸਅਪ ਜਿਹਾ ਖਤਮ ਹੋਏ ਅਤੇ ਮੈਨੂੰ ਥੋੜ੍ਹੀ ਰਿਲੀਫ ਮਿਲੇ। ਸੋ ਹੁਣ ਮੈਂ ਆਹ ਕੰਮ ਕਰਕੇ ਤੁਹਾਨੂੰ ਬਾਅਦ 'ਚ ਮਿਲਦੀ ਹਾਂ। ਓਕੇ, ਸੋ ਫਾਈਨਲੀ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਕਿ ਐਕਚੁਅਲ ਦੇ ਵਿੱਚ ਪ੍ਰੋਬਲਮ ਕੀ ਹੋਈ ਸੀਗੀ। ਜਲਦੀ ਜਲਦੀ ਦੇ ਵਿੱਚ ਦੱਸੂਗੀ ਸੋ ਦੈਟ ਤੁਹਾਨੂੰ ਵੀ ਬੋਰਿੰਗ ਨਾ ਲੱਗੇ ਅਤੇ ਜਿਹੜੀ ਵੀਡੀਓ ਵੀ ਆ ਉਹ ਵੀ ਥੋੜ੍ਹੀ ਸੰਖੇਪ ਦੇ ਵਿੱਚ ਬਣ ਜੇ, ਸੰਖੇਪ ਹੁੰਦਾ ਸ਼ੋਰਟ ਦੇ ਵਿੱਚ ਬਣ ਜੇ। ਸੋ ਹੋਇਆ ਕੀ ਸੀਗਾ, ਮੈਨੂੰ ਮੇਲ ਆਈ ਸੀਗੀ ਜੀਮੇਲ ਦੇ ਉੱਪਰ, ਮੈਨੂੰ ਮੇਲ ਆਈ ਐਕਸ ਐਨਰਜੀ ਡਰਿੰਕ ਕਰਕੇ ਲਿਖਿਆ ਹੋਇਆ ਸੀ ਸਬਜੈਕਟ ਐਂਡ ਕੋਲੈਬੋਰੇਸ਼ਨ ਦੇ ਲਈ ਆਈ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਲੱਭ ਰਹੇ ਹਾਂ, ਪਹਿਲਾਂ ਤਾਂ ਮੈਂ ਸੋਚਿਆ ਕਿ ਯਾਰ ਐਨਰਜੀ ਡਰਿੰਕ ਦੇ ਉੱਪਰ ਮੈਂ ਕਰਨਾ ਨਹੀਂ ਚਾਹੁੰਦੀ, ਮੈਂ ਬਹੁਤ ਡਬਲ ਮਾਈਂਡਿਡ ਸੀ। ਦੈਨ ਆਈ ਥੋਟ ਕਿ ਚਲੋ ਮੈਂ ਉਹਨਾਂ ਨਾਲ ਗੱਲ ਕਰਕੇ ਦੇਖਦੀ ਹਾਂ, ਸਟਾਰਟ ਕਰਦੀ ਹਾਂ ਗੱਲ। ਸੋ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਪਣਾ ਬਜਟ ਦੱਸੋ, ਯੇ ਵੋ ਇੱਦਾਂ ਇੱਦਾਂ। ਮੇਰੀ ਉਹਨਾਂ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਆਪਣਾ ਬਜਟ ਦੱਸਿਆ ਐਂਡ ਉਹ ਬੜੀ ਇਮੀਡੀਏਟਲੀ ਜਿਹੜਾ ਆ ਉਹ ਰੈਡੀ ਹੋ ਗਏ ਐਂਡ ਮੈਨੂੰ ਕਹਿੰਦੇ ਕਿ ਹੁਣ ਤੁਹਾਨੂੰ ਜਿਹੜਾ ਆ ਸਾਡੇ ਨਾਲ ਇੱਕ ਕੰਟਰੈਕਟ ਸਾਈਨ ਕਰਨਾ ਪਏਗਾ। ਕੰਟਰੈਕਟ ਸਾਈਨ ਹੁੰਦਾ ਆ, ਇਹ ਬਿਲਕੁਲ ਨੋਰਮਲ ਪ੍ਰੋਸੀਜਰ ਆ, ਕਿਉਂਕਿ ਆਪਾਂ ਕਦੀ ਵੀ ਜਦੋਂ ਕਿਸੇ ਨਾਲ ਵੀ ਆਪਾਂ ਐਡਵਰਟੀਜ਼ਮੈਂਟ ਕਰਦੇ ਹਾਂ, ਕੋਲੈਬੋਰੇਟ ਕਰਦੇ ਹਾਂ ਇੱਦਾਂ, ਤਾਂ ਕੰਟਰੈਕਟ ਜ਼ਰੂਰ ਸਾਈਨ ਹੁੰਦਾ ਆ। ਅਤੇ ਕੰਟਰੈਕਟ ਦੇ ਵਿੱਚ ਇਹੀ ਸਭ ਚੀਜ਼ਾਂ ਹੁੰਦੀਆਂ ਆ ਕਿ ਵੀਡੀਓ ਪਬਲਿਸ਼ ਕਰਨ ਤੋਂ ਬਾਅਦ ਤੁਸੀਂ ਸਾਡੀ ਵੀਡੀਓ ਇੰਨੀ ਦੇਰ ਤੱਕ ਡਿਲੀਟ ਨਹੀਂ ਕਰ ਸਕਦੇ। ਲਾਈਕ ਕਦੀ ਸਾਲ ਦਾ ਹੁੰਦਾ, ਕਦੀ ਹੁੰਦਾ ਕਿ ਲਾਈਫ ਟਾਈਮ ਲਈ ਤੁਸੀਂ ਸਾਡੀ ਵੀਡੀਓ ਡਿਲੀਟ ਨਹੀਂ ਕਰ ਸਕਦੇ, ਇਹ ਕੰਟਰੈਕਟ ਆ। ਸੋ ਇੱਦਾਂ ਇੱਦਾਂ ਦਾ ਹੁੰਦਾ, ਮੈਂ ਕਿਹਾ ਚਲੋ ਠੀਕ ਹੈ ਕੰਟਰੈਕਟ ਸਾਈਨ ਕਰਨਾ ਆਪਾਂ ਕਰ ਦਿੰਦੇ ਹਾਂ, ਠੀਕ ਆ। ਸੋ ਉਹਨਾਂ ਦੀ ਅਗਲੇ ਦਿਨ ਫਿਰ ਮੈਨੂੰ ਮੇਲ ਆਉਂਦੀ ਆ, ਅਤੇ ਮੇਲ ਦੇ ਵਿੱਚ ਕੀ ਆ, ਕੰਟਰੈਕਟ ਹੁੰਦਾ ਆ ਜਿਹੜਾ ਕਿ ਲਿੰਕ ਹੁੰਦਾ ਆ, ਲਿੰਕ ਦੇ ਵਿੱਚ ਸੀਗਾ। ਸੋ ਉਹਨਾਂ ਨੇ ਕਿਹਾ ਕਿ ਤੁਸੀਂ ਲਿੰਕ, ਪਹਿਲਾਂ ਉਹਨਾਂ ਨੇ ਮੈਨੂੰ ਇੱਕ ਲਿੰਕ ਭੇਜਿਆ, ਫਿਰ ਕਹਿੰਦੇ ਸੋਰੀ ਅਸੀਂ ਗਲਤੀ ਨਾਲ ਤੁਹਾਨੂੰ ਗਲਤ ਭੇਜਤਾ। ਨੈਕਸਟ ਮੇਲ ਦੇ ਵਿੱਚ ਦੁਬਾਰਾ ਉਹਨਾਂ ਨੇ ਮੈਨੂੰ ਜਿਹੜਾ ਆ ਲਿੰਕ ਭੇਜਿਆ, ਕਹਿੰਦੇ ਇਹ ਸਹੀ ਆ, ਅਤੇ ਨਾਲ ਉਹਨਾਂ ਨੇ ਨੀਚੇ ਮੈਨੂੰ ਪਾਸਵਰਡ ਮੈਨਸ਼ਨ ਕੀਤਾ। ਮੈਂ ਨਾਲ ਨਾਲ ਸਕਰੀਨਸ਼ੋਟਸ ਜਿਹੜੇ ਮੈਂ ਲਏ ਹੋਏ ਆ, ਹੁਣ ਮੈਂ ਉਹਨਾਂ ਨੂੰ ਸਪੈਮ ਕਰ ਚੁੱਕੀ ਹਾਂ, ਇਸ ਲਈ ਮੇਰੀ ਜੀਮੇਲ 'ਤੇ ਉਹ ਮੈਨੂੰ ਇਨਬੋਕਸ ਦੇ ਵਿੱਚ ਨਜ਼ਰ ਨਹੀਂ ਆ ਰਹੇ, ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਸਪੈਮ ਉਹਨਾਂ ਨੂੰ ਕਿਉਂ ਕੀਤਾ ਸੀ। ਅਤੇ ਸਕਰੀਨਸ਼ੋਟ ਮੈਂ ਜਿਹੜੇ ਉਸ ਵਕਤ ਲੈ ਕੇ ਰੱਖ ਲਏ ਸੀ ਸੋ ਦੈਟ ਮੇਰੇ ਕੋਲ ਪਰੂਫ ਰਹੇ। ਅਤੇ ਇਹ ਜਿਹੜੇ ਲਿੰਕ ਆ, ਮੈਂ ਆਫਕੋਰਸ ਲਿੰਕ ਤਾਂ ਮੈਂ ਕਦੀ ਵੀ ਨਹੀਂ ਓਪਨ ਕਰਦੀ, ਭਾਵੇਂ ਜੈਨੂਇਨ ਹੋਏ ਭਾਵੇਂ ਨਾ ਹੋਏ, ਮੈਨੂੰ ਲਿੰਕ 'ਤੇ ਬਿਲਕੁਲ ਬਿਲੀਵ ਨਹੀਂ ਆ। ਮੈਂ ਉਹਨਾਂ ਨੂੰ ਇੱਕ ਦਿਨ ਇਗਨੋਰ ਕੀਤਾ, ਸੋਚ ਰਹੀ ਸੀ, ਦੈਨ ਉਹਨਾਂ ਦਾ ਫਿਰ ਰਿਪਲਾਈ ਆਉਂਦਾ ਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਂ ਕਿਹਾ ਮੇਰੇ ਤੋਂ ਲਿੰਕ ਜਿਹੜੇ ਆ ਇਹ ਓਪਨ ਨਹੀਂ ਹੋ ਰਹੇ, ਤੁਸੀਂ ਮੈਨੂੰ PDF ਫਾਈਲ ਦੇ ਵਿੱਚ ਕੰਟਰੈਕਟ ਜਿਹੜਾ ਆ ਉਹ ਭੇਜੋ, ਇੱਦਾਂ ਮੈਂ ਲਿੰਕ ਓਪਨ ਨਹੀਂ ਕਰ ਪਾ ਰਹੀ। ਦੈਨ ਉਹ ਕਹਿੰਦੇ ਕਿ ਤੁਹਾਨੂੰ ਕੀ ਐਰਰ ਆ ਰਿਹਾ ਆ, ਆਪਣੇ ਐਰਰ ਦੀ ਸਾਨੂੰ ਸਕਰੀਨਸ਼ੋਟ ਭੇਜੋ। ਮੈਂ ਕਿਹਾ ਮੈਨੂੰ ਐਰਰ ਕੋਈ ਨਹੀਂ ਆ ਰਿਹਾ, ਮੈਂ ਲਿੰਕਸ ਜਿਹੜੇ ਮੈਨੂੰ ਲਿੰਕਸ ਭੇਜਦੇ ਹਾਂ ਮੈਂ ਉਹਨਾਂ ਨਾਲ ਕੰਮ ਹੀ ਨਹੀਂ ਕਰਦੀ। ਅਗਰ ਤੁਸੀਂ ਕੰਮ ਕਰਨਾ ਆ ਮੇਰੇ ਨਾਲ ਤਾਂ ਕੰਟਰੈਕਟ PDF ਫਾਈਲ 'ਚ ਭੇਜੋ, ਬਟ ਲਿੰਕ ਮੈਂ ਓਪਨ ਨਹੀਂ ਕਰੂੰਗੀ। ਕਹਿੰਦੇ ਚਲੋ ਠੀਕ ਆ, ਤੁਸੀਂ ਅਗਰ ਲਿੰਕ ਓਪਨ ਨਹੀਂ ਕਰਨਾ, ਆਪਣਾ ਵਟਸਐਪ ਨੰਬਰ ਸ਼ੇਅਰ ਕਰੋ, ਅਸੀਂ ਵਟਸਐਪ 'ਤੇ ਤੁਹਾਨੂੰ ਫਾਈਲ ਜਿਹੜੀ ਆ ਦੂਸਰੇ ਤਰੀਕੇ ਨਾਲ ਭੇਜਦੇ ਹਾਂ। ਮੈਂ ਆਪਣਾ ਵਟਸਐਪ ਨੰਬਰ ਸ਼ੇਅਰ ਨਹੀਂ ਕੀਤਾ, ਮੈਂ ਸਿਮੀ ਦਾ ਵਟਸਐਪ ਨੰਬਰ ਜਿਹੜਾ ਆ ਉਹਨਾਂ ਦੇ ਨਾਲ ਸ਼ੇਅਰ ਕਰਤਾ ਐਂਡ ਉਹਨਾਂ ਨੇ ਇਮੀਡੀਏਟਲੀ ਮੈਸੇਜ ਭੇਜਿਆ। ਮੈਂ ਕੰਟੈਕਟ ਦੇ ਉੱਪਰ ਇੱਕ ਲੜਕੀ ਦੀ ਫੋਟੋ ਲੱਗੀ ਹੋਈ ਸੀ ਐਂਡ ਜਿਹੜਾ ਨੰਬਰ ਸੀਗਾ ਉਹ ਨੰਬਰ ਲਾਤਵੀਆ ਦਾ ਸੀਗਾ ਐਂਡ ਆਈ ਥਿੰਕ ਇਹ ਜਿਹੜੀ ਐਕਸ ਐਨਰਜੀ ਡਰਿੰਕ ਕਰਕੇ ਕੰਪਨੀ ਹੈ ਇਹ ਵੀ ਲਾਤਵੀਆ ਦੀ ਹੀ ਆ। ਸੋ ਲਾਤਵੀਆ ਦਾ ਹੀ ਨੰਬਰ ਉਹਨਾਂ ਨੇ ਲਿਆ ਹੋਇਆ ਸੀ, +371 ਕਰਕੇ ਕੋਡ ਸੀਗਾ ਉਹਦਾ, ਅਤੇ ਅਸੀਂ ਪਹਿਲਾਂ ਚੈੱਕ ਕੀਤਾ ਕਿ ਕਿੱਥੇ ਦਾ ਕੋਡ ਆ, ਦੈਨ ਸਾਨੂੰ ਪਤਾ ਚੱਲਿਆ ਲਾਤਵੀਆ ਦਾ ਕੋਡ ਆ। ਅਤੇ ਉਹਨਾਂ ਨੇ ਫਿਰ ਜਿਹੜੀ ਫਾਈਲ ਸਾਨੂੰ ਭੇਜੀ ਸੀ ਉਹ ਜ਼ਿਪ ਫਾਈਲ ਦੇ ਵਿੱਚ ਸੀਗੀ। ਉਹ ਵੀ ਮੈਨੂੰ ਵੀ ਡਾਊਟ ਉਦੋਂ ਮਤਲਬ ਹੋ ਰਿਹਾ ਸੀ ਕਿ ਓਪਨ ਕਰੀਏ ਜਾਂ ਨਾ ਕਰੀਏ, ਸੋਰੀ ਫੋਰ ਦਿਸ, ਅਤੇ ਓਪਨ ਕਰੀਏ ਜਾਂ ਨਾ ਕਰੀਏ। ਸਿਮੇ ਮੈਨੂੰ ਕਹਿ ਰਹੇ ਸੀ ਨਹੀਂ ਓਪਨ ਕਰਨਾ, ਮੇਰੇ ਮਨ 'ਚ ਇੱਕ ਪੱਲੀ ਹੋ ਗਿਆ ਸੀ ਕਿ ਕਰ ਦਿੰਦੇ ਹਾਂ ਓਪਨ, ਦੇਖੀ ਜਾਏਗੀ ਜੋ ਵੀ ਹੋਏਗਾ, ਹਵਾ ਬਹੁਤ ਚੱਲ ਰਹੀ ਆ, ਹਵਾ ਨਾਲ ਆਪਣੇ ਆਪ ਡੋਰ ਓਪਨ ਹੋਈ ਜਾ ਰਿਹਾ। ਸੋ ਮੇਰੇ ਮਨ 'ਚ ਸੀਗਾ ਕਿ ਦੇਖੀ ਜਾਏਗੀ, ਕਰ ਦਿੰਦੇ ਹਾਂ ਓਪਨ, ਅਤੇ ਪਰ ਲੇਕਿਨ ਇਹਨਾਂ ਦੇ ਮਨ 'ਚ ਆਇਆ ਕਿ ਆਪਾਂ ਕੀ ਕਰਦੇ ਹਾਂ ਜਿਹੜੇ ਐਕਸ ਐਨਰਜੀ ਡਰਿੰਕ ਕੰਪਨੀ ਵਾਲੇ ਨੇ ਮੇਨ ਵਨ ਸੈਕਿੰਡ ਮੈਂ ਡੋਰ ਕਲੋਜ਼ ਕਰਦਾ। ਸੋ ਇਹਨਾਂ ਦੇ ਮਨ 'ਚ ਸੀਗਾ ਕਿ ਜਿਹੜੇ ਐਕਸ ਐਨਰਜੀ ਡਰਿੰਕ ਵਾਲੇ ਨੇ ਮੇਨ ਕੰਪਨੀ ਵਾਲੇ, ਆਪਾਂ ਉਹਨਾਂ ਨੂੰ ਡਾਇਰੈਕਟ ਮੈਸੇਜ ਕਰਦੇ ਹਾਂ ਕਿ ਤੁਹਾਡੇ ਵੱਲੋਂ ਕੋਈ ਇੱਦਾਂ ਦੀ ਬ੍ਰਾਂਡ ਕੋਲੈਬੋਰੇਸ਼ਨ ਦੀ ਅਪਰੋਚ ਆਈ ਹੈ ਜਾਂ ਨਹੀਂ। ਇਹ ਤੁਹਾਡੇ ਨਾਮ ਦੇ ਉੱਤੇ ਹੀ ਕਰ ਰਿਹਾ ਕਿ ਅਸੀਂ ਉਹਨਾਂ ਦੇ ਨਾਲ ਐਸੋਸੀਏਟ ਮੈਂਬਰ ਹਾਂ, ਅਸੀਂ ਉਹਨਾਂ ਨੂੰ ਡਾਇਰੈਕਟ ਇੰਸਟਾਗ੍ਰਾਮ ਦੇ ਉੱਪਰ, ਇਹਨਾਂ ਨੇ ਕੀਤੀ ਐਕਚੁਅਲੀ, ਮੈਂ ਨਹੀਂ ਕੀਤੀ, ਇਹਨਾਂ ਨੇ ਉਹਨਾਂ ਨੂੰ ਇਹ ਮੈਸੇਜਿਸ ਕਰਤੇ ਆਪਣੇ ਇੰਸਟਾ ਤੋਂ ਕਿ ਸਾਨੂੰ ਇਸ ਨਾਮ ਤੋਂ ਜਿਹੜਾ ਆ ਤੁਹਾਡੇ ਵੱਲੋਂ ਇੱਦਾਂ ਅਪਰੋਚ ਆਈ ਹੈ ਕਿ ਇਹ ਸਹੀ ਆ, ਜੈਨੂਇਨ ਆ। ਦੈਨ ਉਹਨਾਂ ਦਾ ਰਿਪਲਾਈ ਆ ਗਿਆ ਕਿ ਅਸੀਂ ਇੱਦਾਂ ਦੀ ਕੋਈ ਅਪਰੋਚ ਨਹੀਂ ਕੀਤੀ, ਇਹ ਬਿਲਕੁਲ ਹੀ ਫਰੋਡ ਆ, ਤੁਸੀਂ ਇਮੀਡੀਏਟਲੀ ਉਹਨਾਂ ਦੇ ਜਿਹੜੇ ਮੈਸੇਜਿਸ ਆ ਜੀਮੇਲ ਤੋਂ ਆਪਣੇ ਡਿਲੀਟ ਕਰ ਦਿਓ, ਅਸੀਂ ਇਹ ਬਿਲਕੁਲ ਨਹੀਂ ਹੈਗੇ। ਸੋ ਉਸੇ ਵਕਤ ਜਿਹੜਾ ਆ ਇੰਨੀਆਂ ਅੱਖਾਂ ਖੁੱਲੀਆਂ ਨਾ, ਕਿਉਂਕਿ ਇਹ ਮੈਨੂੰ ਕਹਿ ਰਹੇ ਸੀ, ਕਹਿੰਦੇ ਤੂੰ ਕਹਿ ਰਹੀ ਸੀ ਇੱਕ ਪੱਲੀ ਕਿ ਓਪਨ ਕਰ ਦਿੰਦੇ ਹਾਂ, ਅਗਰ ਓਪਨ ਕਰ ਦਿੰਦੇ ਤਾਂ ਬਿਲਕੁਲ ਗੜਬੜ ਹੋ ਜਾਣਾ ਸੀ ਕੰਮ। ਸੋ ਥੈਂਕ ਗੋਡ ਅਸੀਂ ਉਹ ਮੇਲ ਜਿਹੜੀ
ਅਸੀਂ ਓਪਨ ਨਹੀਂ ਕੀਤੀ ਬਿਲਕੁਲ ਵੀ। ਅਗਰ ਓਪਨ ਕਰ ਲੈਂਦੇ ਮੈਨੂੰ ਨਹੀਂ ਪਤਾ ਕੀ ਹੋਣਾ ਸੀ, ਜਾਂ ਮੇਰਾ ਚੈਨਲ ਉਹਨਾਂ ਦੇ ਕੋਲ ਹੋਣਾ ਸੀ। ਪਾਸਵਰਡ ਵਗੈਰਾ ਸਭ ਕੁਝ ਉਹ ਲੋਕ ਹੈਕ ਕਰ ਲੈਂਦੇ ਆ, ਚੈਨਲ ਵਗੈਰਾ, ਜਾਂ ਫਿਰ ਸ਼ਾਇਦ ਕੋਈ ਬੈਂਕ ਡਿਟੇਲਸ ਚਲੀ ਜਾਣੀਆਂ ਸੀ, ਕੁਛ ਤਾਂ ਹੋਣਾ ਸੀ। ਬਟ ਜੋ ਵੀ ਹੋਇਆ ਬਚ ਗਏ ਅਸੀਂ ਬਿਲਕੁਲ, ਥੈਂਕ ਗੋਡ। ਮੈਂ ਕਰਦੀ ਹਾਂ ਕਿ ਕਿਉਂਕਿ ਨਾ ਅੱਜ ਕੱਲ੍ਹ ਬਿਲਕੁਲ ਵੀ ਪਤਾ ਨਹੀਂ ਚੱਲਦਾ, ਜੈਨੂਇਨ ਔਰ ਫਰੋਡ ਦੇ ਵਿੱਚ ਡਿਫਰੈਂਸ ਕਰਨਾ ਬਹੁਤ ਡਿਫਿਕਲਟ ਹੋ ਜਾਂਦਾ ਆ। ਪਰ ਮੈਨੂੰ ਕਈ ਵਾਰੀ ਕਈਆਂ ਦੀ ਮੇਲਸ ਬੜੀਆਂ ਫਿਸ਼ੀ ਜਿਹੀਆਂ ਲੱਗਦੀਆਂ ਆ, ਦੈਨ ਮੈਨੂੰ ਉੱਥੇ ਸਮਝ ਆ ਜਾਂਦਾ ਕਿ ਨਹੀਂ, ਇਹ ਜੈਨੂਇਨ ਨਹੀਂ ਹੈਗੀ, ਇਹ ਫਰੋਡ ਆ। ਇਹਨਾਂ ਨਾਲ ਮੈਂ ਅੱਗੇ ਗੱਲ ਨਹੀਂ ਕਰਨੀ, ਮੈਂ ਉੱਥੇ ਹੀ ਸਟੋਪ ਕਰ ਦਿੰਦੀ ਹੁੰਦੀ ਹਾਂ। ਪਰ ਇਹਨਾਂ ਨੇ ਬਹੁਤ ਜ਼ਿਆਦਾ ਚਲਾਕੀ ਕੀਤੀ ਸੀ, ਬਹੁਤ ਜ਼ਿਆਦਾ। ਪਹਿਲਾਂ ਮੈਨੂੰ ਲਿੰਕ ਤੋਂ ਡਾਊਟ ਹੋਇਆ ਸੀ, ਦੈਨ ਜਦੋਂ ਉਹਨਾਂ ਨੇ ਵਟਸਐਪ ਦੇ ਭੇਜਿਆ ਉਸ ਪਲ ਲਈ ਨਾ ਮੈਂ ਥੋੜ੍ਹਾ ਜਿਹਾ ਕਨਵਿੰਸ ਹੋ ਗਈ ਸੀ, ਪਰ ਲੇਕਿਨ ਥੈਂਕ ਗੋਡ ਬਚ ਗਏ, ਆਪਾਂ ਉਹਨੂੰ ਓਪਨ ਨਹੀਂ ਕੀਤਾ। ਸੋ ਇਹ ਤੁਹਾਨੂੰ ਮੈਂ ਇਸ ਲਈ ਦੱਸ ਰਹੀ ਹਾਂ ਕਿ ਤੁਹਾਡੇ 'ਚੋਂ ਕੋਈ ਵੀ ਯੂਟਿਊਬਰ ਆ ਜਾਂ ਤੁਸੀਂ ਕਿਸੇ ਨੂੰ ਵੀ ਜਾਣਦੇ ਹੋ, ਪਲੀਜ਼ ਮੇਕ ਸ਼ੋਰ ਕਰਿਆ ਕਰੋ ਕਿ ਅਗਰ ਤੁਹਾਨੂੰ ਕਿਸੇ ਦੇ ਵੀ ਨਾਮ ਤੋਂ, ਜਿੱਦਾਂ ਕੋਈ ਵੀ ਕੰਪਨੀ ਦੇ ਨਾਮ ਤੋਂ ਤੁਹਾਨੂੰ ਅਗਰ ਮੇਲ ਆਉਂਦੀ ਆ ਕਿ ਅਸੀਂ ਉਹਨਾਂ ਨੂੰ ਰਿਪ੍ਰੈਜੈਂਟ ਕਰ ਰਹੇ ਹਾਂ ਜਾਂ ਉਹਨਾਂ ਦੇ ਐਸੋਸੀਏਟ ਮੈਂਬਰ ਆ ਜਾਂ ਕੁਛ ਵੀ ਆ, ਤੁਸੀਂ ਡਾਇਰੈਕਟ ਉਸ ਕੰਪਨੀ ਦੇ ਵਿੱਚ ਗੱਲ ਕਰ ਸਕਦੇ ਹੋ। ਲੋਕ ਡੈਫੀਨੇਟਲੀ ਤੁਹਾਡਾ ਰਿਪਲਾਈ ਕਰਦੇ ਆ, ਜਾਂ ਉਹਨਾਂ ਨੂੰ ਮੇਲ ਕਰ ਲਓ, ਕਾਲ ਕਰ ਲਓ, ਕੁਛ ਵੀ ਕਰੋ, ਪਰ ਉਹਨਾਂ ਨਾਲ ਡਾਇਰੈਕਟ ਗੱਲ ਕਰੋ ਕਿ ਤੁਹਾਡੇ ਵੱਲੋਂ ਸਾਨੂੰ ਇੱਦਾਂ ਕੋਈ ਬੰਦਾ ਅਪਰੋਚ ਕਰ ਰਿਹਾ ਜਾਂ ਬ੍ਰੈਂਡ ਕੋਲੈਬੋਰੇਸ਼ਨ ਲਈ, ਕਿ ਇਹ ਜੈਨੂਇਨ ਆ ਜਾਂ ਨਹੀਂ ਆ, ਉਹ ਲੋਕ ਤੁਹਾਨੂੰ ਜ਼ਰੂਰ ਦੱਸਣਗੇ। ਹੁਣ ਇਹਦੇ ਨਾਲ ਇੱਕ ਚੀਜ਼ ਹੋ ਗਈ ਆ, ਜਿਹੜੇ ਅਸੀਂ ਐਕਸ ਗੇਮਰ ਵਾਲਿਆਂ ਨੂੰ ਵੀ ਜਿਹੜਾ ਮੈਸੇਜ ਕੀਤਾ, ਉਹਨਾਂ ਨੂੰ ਵੀ ਹੁਣ ਪਤਾ ਚੱਲ ਗਿਆ ਕਿ ਸਾਡੇ ਨਾਮ ਤੋਂ ਕੋਈ ਫਰੋਡ ਹੋ ਰਿਹਾ। ਅਸੀਂ ਉਹਨਾਂ ਨੂੰ ਉਹਦਾ ਵਟਸਐਪ ਨੰਬਰ ਵੀ ਦੇਤਾ, ਉਹਦੀ ਮੇਲ ਆਈਡੀ ਵੀ ਦੇਤੀ, ਸਭ ਕੁਝ ਮੈਂਸ਼ਨ ਕਰਤਾ। ਹੁਣ ਬਾਕੀ ਅਗਰ ਉਹ ਲੋਕ ਕੋਈ ਐਕਸ਼ਨ ਲੈਣਾ ਚਾਹੁੰਗੇ ਉਹਨਾਂ 'ਤੇ ਲੈ ਸਕਦੇ ਆ। ਆਪਾਂ ਤਾਂ ਇਹ ਐਕਸ਼ਨ ਲੈ ਸਕਦੇ ਸੀ ਕਿ ਮੈਂ ਉਹਨਾਂ ਨੂੰ ਸਪੈਮ ਕਰਤਾ ਜੀਮੇਲ ਤੋਂ, ਤਾਂ ਕਿ ਉਹ ਅੱਗੇ ਤੋਂ ਮੈਨੂੰ ਕੋਈ ਮੇਲ ਨਾ ਕਰ ਪਾਉਣ। ਐਂਡ ਵਟਸਐਪ ਤੋਂ ਉਹਨਾਂ ਨੇ ਖੁਦ ਹੀ ਸਾਨੂੰ ਬਲੌਕ ਕਰਤਾ ਸੀ, ਕਿਉਂਕਿ ਜਿਹੜਾ ਸਕਰੀਨਸ਼ਾਟ ਅਸੀਂ ਉਹਨਾਂ ਨੂੰ ਭੇਜਦਾ ਸੀ ਐਕਸ ਗੇਮਰ ਓਫਿਸ਼ੀਅਲ ਵਾਲਿਆਂ ਨੇ ਜਿਹੜਾ ਸਾਨੂੰ ਰਿਪਲਾਈ ਕੀਤਾ ਸੀ ਨਾ ਕਿ ਉਹ ਜੈਨੂਇਨ ਨਹੀਂ ਆ, ਅਸੀਂ ਉਹ ਸਕਰੀਨਸ਼ਾਟ ਲੈ ਕੇ ਉਹਨਾਂ ਨੂੰ ਵਟਸਐਪ 'ਤੇ ਭੇਜਦਾ ਸੀ, ਅਤੇ ਉਹਨਾਂ ਨੇ ਉਸੇ ਵਕਤ ਸਾਨੂੰ ਬਲੌਕ ਕਰਤਾ, ਉਹਨਾਂ ਨੂੰ ਇਹ ਸਾਡੀ ਚੋਰੀ ਪਕੜੀ ਗਈ। ਚਲੋ ਅਸੀਂ ਫਿਰ ਬਚ ਗਏ। ਸੋ ਠੀਕ ਹੈ ਜੀ, ਇਹ ਵੀਡੀਓ ਦੇ ਲਈ ਇੰਨਾ ਹੀ, ਮੈਂ ਕਿਹਾ ਸੀ ਛੋਟੀ ਬਣਾਉਣੀ ਆ, ਪਰ ਮੈਂ ਕਾਫੀ ਦੱਸਦਾ, ਪਰ ਇਹ ਇਨਫੋਰਮੇਸ਼ਨ ਦੇਣੀ ਤੁਹਾਨੂੰ ਜ਼ਰੂਰੀ ਸੀ, ਕਿਉਂਕਿ ਇਹ ਸਿਰਫ ਯੂਟਿਊਬਰਸ ਨਾਲ ਜਾਂ ਕੰਟੈਂਟ ਕ੍ਰੀਏਟਰਸ ਨਾਲ ਹੀ ਨਹੀਂ ਹੋ ਸਕਦਾ, ਇਹ ਅੱਜ ਕੱਲ੍ਹ ਸਭ ਦੇ ਨਾਲ ਹੋ ਰਿਹਾ ਆ, ਹਰ ਕਿਸੇ ਨਾਲ ਹੋ ਰਿਹਾ। ਤੁਹਾਨੂੰ ਕਹਿੰਦੇ ਆ ਕਿ ਤੁਸੀਂ ਇਹ ਲਿੰਕ ਓਪਨ ਕਰੋ, ਤੁਹਾਡੇ ਨਾਲ ਇਹ ਹੋਏਗਾ, ਉਹ ਹੋਏਗਾ, ਕੋਈ ਵੀ ਲਿੰਕ ਓਪਨ ਨਾ ਕਰਿਆ ਕਰੋ, ਕੁਛ ਵੀ ਅਗਰ ਤੁਹਾਨੂੰ ਕੋਈ ਪੁੱਛਦਾ ਹੈ ਆਪਣਾ, ਇਹ ਸ਼ੇਅਰ ਕਰੋ, ਉਹ ਸ਼ੇਅਰ ਕਰੋ, ਕੁਛ ਸ਼ੇਅਰ ਨਹੀਂ ਕਰਨਾ, ਕਿਉਂਕਿ ਅੱਜ ਕੱਲ੍ਹ ਬਹੁਤ ਬਹੁਤ ਤਰ੍ਹਾਂ ਦੇ ਫਰੋਡ ਹੋ ਰਹੇ ਆ, ਤੁਹਾਨੂੰ ਪਤਾ ਨਹੀਂ ਚੱਲੇਗਾ, ਪਰ ਲੇਕਿਨ ਤੁਹਾਡਾ ਸਾਰਾ ਕੁਝ ਜਿਹੜਾ ਆ ਸਾਹਮਣੇ ਵਾਲੇ ਬੰਦੇ ਕੋਲ ਚੱਲ ਜਾਏਗਾ। ਸੋ ਆਪਣਾ ਧਿਆਨ ਰੱਖੋ ਜੀ, ਐਂਡ ਉੱਦਾਂ ਵੀ ਧਿਆਨ ਰੱਖੋ, ਬਾਹਰ ਘੱਟ ਜਾਓ, ਕਿਉਂਕਿ ਅੱਜ ਕੱਲ੍ਹ ਜੋ ਬਾਹਰ ਦੀ ਸਥਿਤੀ ਆ ਉਹਤੋਂ ਵੀ ਬਚ ਕੇ ਰਹੋ, ਹਰ ਚੀਜ਼ ਤੋਂ ਬਚ ਕੇ ਰਹੋ, ਸਮਾਂ ਇਸ ਵਕਤ ਸਹੀ ਨਹੀਂ ਚੱਲ ਰਿਹਾ। ਸੋ ਦੈਟਸ ਇਟ ਫੋਰ ਦਿਸ ਵੀਡੀਓ, ਮੈਂ ਹੁਣ ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਇਹ ਵੀਡੀਓ ਦੇ ਲਈ ਇੰਨਾ ਹੀ, ਇਹਦੇ 'ਚ ਸਿਰਫ ਮੈਂ ਇਨਫੋਰਮੇਸ਼ਨ ਦੇਣੀ ਸੀ, ਅਤੇ ਅਗਰ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਐਂਡ ਕਿਸੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਨ੍ਹਾਂ ਨੂੰ ਵੀ ਹੈਲਪ ਚਾਹੀਦੀ ਆ, ਥੋੜ੍ਹੇ ਬਹੁਤੀ ਜਿਨ੍ਹਾਂ ਨੂੰ ਯੂਨੋ ਇਸ ਵੀਡੀਓ ਤੋਂ ਮਦਦ ਮਿਲ ਸਕੇ, ਮੈਨੂੰ ਬਹੁਤ ਚੰਗਾ ਲੱਗੇਗਾ। ਸੋ ਆਪਣਾ ਧਿਆਨ ਰੱਖੋ, ਬੀ ਸੇਫ, ਟੇਕ ਕੇਅਰ, ਐਂਡ ਡੋਂਟ ਫੋਰਗੇਟ ਅਵਰ ਫੰਡਾ, ਲਿਟਲ ਮੋਰ ਕਾਇੰਡਨੈਸ, ਅ ਲਿਟਲ ਲੈਸ ਜਜਮੈਂਟ।